اسلام علیکم ناظرین، اج تہانوں اسی دساں گے وان دیاں مختلف اقسام۔ وان بہت سارے نسلاں چ ہوندا، اوہ تہانوں چند ایک اقسام دساں گے، انہاں دی پہچان وی دساں گے انشاءاللہ۔ اے وان اینوں لیکرا کہندے آ، بہت اچھا وان آ، پیور کاٹن وچ بنیا ہویا ہوندا۔ اے پلسٹر دا وان آ، ریشمی وان ہوندا، بہت اچھا وان آ، بغیر جوڑ تو بغیر ٹوٹے تو ہوندا، چیز اچھی بنی ہوئی آ۔ ਇਹ ਵਾਹਨ ਹੁੰਦਾ ਇਹਨੂੰ ਪੰਨੀ ਦਾ ਵੀ ਕਹਿੰਦੇ, ਛਾਪਰ ਦਾ ਵਾਹਨ ਕਹਿੰਦੇ ਆ। ਇਹ ਜ਼ਿਆਦਾਤਰ ਡੇਰੇ ਦੇ ਮੰਜੀਆਂ ਵਾਸਤੇ ਇਸਤੇਮਾਲ ਹੁੰਦਾ। ਉਸ ਤੋਂ ਇਲਾਵਾ ਇਹ ਵਾਹਨ ਸੂਤਰ ਦੇ ਸ਼ੁਰੂ ਹੁੰਦੇ ਆ। ਇਹ ਪੰਜ ਛੇ ਕਿਸਮਾਂ ਪਈਆਂ ਸੂਤਰ ਦੇ ਵਾਹਨ ਦੀਆਂ ਕਿਸਮਾਂ ਪਈਆਂ ਹੋਈਆਂ। ਇਹ ਵੀ ਬਹੁਤ ਅੱਛਾ ਵਾਹਨ ਆ, ਬਗੈਰ ਜੋੜ ਤੋਂ ਅੱਛੇ ਵਾਲਾ ਵਾਹਨ ਆ। ਇਹ ਵਾਹਨ ਹੁੰਦਾ ਇਹਨੂੰ ਕਹਿੰਦੇ ਆ ਤਾਨੀ ਦਾ ਵਾਹਨ, ਬਗੈਰ ਜੋੜ ਤੋਂ ਬਗੈਰ ਗੰਢ ਟੁੱਟੇ ਤੋਂ ਵੀ ਇਨਸ਼ਾਅੱਲਾ ਤੁਹਾਨੂੰ ਮਿਲ ਜਾਏਗਾ। ਜਦੋਂ ਵੀ ਵਾਹਨ ਖਰੀਦਣ ਜਾਓ, ਚੀਜ਼ ਅੱਛੀ ਲਓ, ਜਾ ਕੇ ਉਹਨਾਂ ਨੂੰ ਜਾ ਕੇ ਦੱਸੋ। ਅਕਸਾਮ ਤੁਹਾਨੂੰ ਸਾਰੇ ਦੱਸ ਰਹੇ ਹਾਂ, ਇਹ ਚੀਜ਼ਾਂ ਜਾ ਕੇ ਨਾਮ ਲਓ, ਤੁਹਾਨੂੰ ਬਿਹਤਰ ਤੋਂ ਬਿਹਤਰ ਚੀਜ਼ ਇਨਸ਼ਾਅੱਲਾ ਮਿਲੇਗੀ। ਇਹ ਹੁੰਦਾ ਕੱਪੜੇ ਦਾ ਵਾਹਨ। ਇਹ ਆਮ ਘਰ ਅਤੇ ਛੱਤ ਦੇ ਮੰਜੀਆਂ ਵਾਸਤੇ ਜ਼ਿਆਦਾਤਰ ਲੋਕ ਇਸਤੇਮਾਲ ਕਰਦੇ ਆ, ਜਿਹੜੇ ਬਾਰਿਸ਼ ਦੇ ਵਿੱਚ ਹੀ ਚਾਰ ਪਈਆਂ ਰਹੀ ਰਹਿਣ, ਇਹਨਾਂ ਨੂੰ ਖਰਾਬ ਨਹੀਂ ਹੁੰਦੀਆਂ ਹੈਗੀਆਂ। ਇਹ ਹੁੰਦਾ ਮੁੰਜ ਦਾ ਵਾਹਨ, ਇਹ ਵੀ ਬਹੁਤ ਅੱਛਾ ਵਾਹਨ ਆ। ਇਨਸ਼ਾਅੱਲਾ ਜਿਹੜੇ ਬੰਦਿਆਂ ਨੂੰ ਚਾਰ ਪਈਆਂ ਤਿਆਰ ਕਰਵਾਉਣੀਆਂ, ਮੁੰਜ ਦੇ ਵਾਹਨ ਵੀ ਚਾਰ ਪਾਈ ਬਣਾ ਕੇ ਦੇਖੋ, ਬਹੁਤ ਅੱਛੀ ਚਾਰ ਪਾਈ ਬਣਦੀ ਆ। ਇਹ ਵਾਹਨ ਹੁੰਦਾ ਪੱਠੇ ਦਾ ਵਾਹਨ ਹੁੰਦਾ ਜੀ। ਅੱਜ ਇਹਦੇ ਨਾਲ ਬਾਹਰ ਦੇ ਡੇਰੇ ਦੇ ਮੰਜੇ ਤਿਆਰ ਹੋ ਰਹੇ ਆ। ਇਹਦੀਆਂ ਬਹੁਤ ਸਾਰੀਆਂ ਹੋਰ ਵੀ ਅਕਸਾਮਾਂ, ਇਹਨਾਂ ਦੇ ਤੁਹਾਨੂੰ ਸਾਰਿਆਂ ਦੇ ਰੇਟ ਵੀ ਦੱਸਾਂਗੇ ਇਨਸ਼ਾਅੱਲਾ ਅਗਲੀ ਵੀਡੀਓ ਦੇ ਵਿੱਚ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਔਰ ਬੈੱਲ ਆਈਕਾਨ 'ਤੇ ਕਲਿੱਕ ਕਰੋ। ਇਨਸ਼ਾਅੱਲਾ ਨਵੀਆਂ ਲੇਟੈਸਟ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣਗੀਆਂ।